ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਡਬਲ ਬੈਕ ਸਟਿਚ ਬਣਾਉਣੀ ਸਿਖਾਵਾਂਗੇ। ਉਹਦੇ ਵਾਸਤੇ ਆਪਾਂ ਨੇ ਔਰਗੈਂਜਾ ਕੱਪੜਾ ਲੈ ਲੈਣਾ ਤੇ ਆਪਾਂ 2 ਲਾਈਨਾਂ ਡਰਾ ਕੀਤੀਆਂ ਨੇ। ਇੱਕ ਵਾਰ ਆਪਾਂ ਲੈਫਟ ਸਾਈਡ ਤੇ ਬੈਕ ਸਟਿਚ ਬਣਾ ਲੈਣੀ ਹੈ, ਦੂਸਰੀ ਵਾਰ ਆਪਾਂ ਨੇ ਰਾਈਟ ਸਾਈਡ ਤੇ ਬੈਕ ਸਟਿਚ ਬਣਾ ਲੈਣੀ ਆ। ਇਸੇ ਤਰ੍ਹਾਂ ਹੀ ਰਿਪੀਟ ਕਰਨਾ। ਇਸ ਕਢਾਈ ਨੂੰ ਆਪਾਂ ਸ਼ੈਡੋ ਵਰਕ ਵੀ ਕਹਿੰਦੇ ਹਾਂ। ਇਸ ਵਰਕ ਨੂੰ ਆਪਾਂ ਔਰਗੈਂਜਾ ਤੇ ਜਾਰਜਟ ਦੇ ਸੂਟਾਂ ਉੱਪਰ ਕਰ ਸਕਦੇ ਹਾਂ। ਆਪਾਂ ਸਿਰਫ 2 ਲਾਈਨਾਂ ਬਣਾ ਕੇ ਇੱਕ ਸਿੰਪਲ ਹੀ ਦੱਸ ਰਹੇ ਹਾਂ ਤੁਹਾਨੂੰ। ਇਸ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਇਹ ਬੈਕ ਸਾਈਡ ਤੋਂ ਹੈਰਿੰਗ ਬੋਨ ਸਟਿਚ ਬਣ ਜਾਂਦਾ, ਜਿਹੜਾ ਕਿ ਪਤਲੇ ਕੱਪੜੇ ਦੇ ਵਿੱਚ ਬਾਹਰਲੇ ਪਾਸਿਓਂ ਇੱਕ ਸ਼ੈਡੋ ਬਣ ਕੇ ਦਿਸਦਾ। ਉੱਪਰਲੀ ਸਾਈਡ 'ਤੇ 2 ਲਾਈਨਾਂ ਹੀ ਬਣਦੀਆਂ ਨੇ ਸਾਈਡਾਂ ਵਾਲੀਆਂ। ਜੋ ਵੀ ਡਿਜ਼ਾਈਨ ਬਣਾਉਣਾ, ਬੈਕ ਸਾਈਡ 'ਤੇ ਇਹਦਾ ਹੈਰਿੰਗ ਬੋਨ ਵਾਂਗ ਡਿਜ਼ਾਈਨ ਤਿਆਰ ਹੋ ਜਾਂਦਾ। ਸਟਿਚ ਦੇ ਟਾਂਕੇ ਬਰਾਬਰ ਲੈਣੇ ਆ, ਇੱਕੋ ਜਿਹੇ। ਜਿੰਨੀ ਦੂਰੀ ਤੋਂ ਇੱਕ ਟਾਂਕਾ ਲਿਆ ਉਨੀ ਦੂਰੀ ਤੋਂ ਹੀ ਦੂਸਰਾ ਲੈਣਾ, ਫਿਰ ਇਹ ਜ਼ਿਆਦਾ ਸੋਹਣਾ ਲੱਗਦਾ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।